तस्वीरां भावुक कर देने वाली तस्वीरां दे विच तुसी देख सकते हो जिहड़े अखां दे विचों हंझू ने वह अपने आप बह रहे ने। यह सिद्धू मूसे वाले दे लई प्यार है जिथे रोजाना ही सिद्धू मूसे वाले दे लखा फैन सिद्धू की हवेली ते सिद्धू की यादगार ते पहुँचते हैं सिद्धू नूं सजदा करते हैं उन्हूं प्यार करते हैं। उत्थे ही एक परिवार तस्वीरां दे विच तुसी देख सकते हो यह चंडीगढ़ तो स्पैशल आया सिद्धू मूसे वाले की यादगार ते सिद्धू नूं नमदा करन पर जो एक नाल बेटी आई सी उस दीआं अखां दे विचों हंझू नहीं रुक रहे सी। पहलां कदे मूसे वाले नाल मुलाकात नहीं हुई पर उहदे गाने सारा परिवार इकट्ठे बैठ के सुनदा इसे गल्लों सिद्धू मूसे वाले दे फैन ने कि सिद्धू मूसे वाले दे जो गाने ने वह परिवार इकट्ठा बैठ के भी सुन सकता है। पर जे गल करिए तस्वीरां दी तां तस्वीरां जो हैगियां उह भावुक कर देण वालियां ने अखां दे विचों हंझू बहिंदे सिद्धू मूसे वाले दा प्यार दी गवाही भरदे ने कि सिद्धू भावें इस दुनिया ते नहीं रहा पर जिहड़े सिद्धू नूं चाहुण वाले ने उह रहिंदी दुनिया तक सिद्धू नूं याद करते रहणगे ते सिद्धू दे जो गाने ने उह भी लोकां दे दिलां दे उपर राज करते रहणगे। जदों इहनां नाल गल्लबात करनी चाही तां इह कुछ बोल नहीं पा रहे सी ते बस जो हंझू सी उह बहिंदे जा रहे सी ते मन इन्ना भावुक सी कि बस इको ही चीज़ सी कि सिद्धू इस दुनिया तो क्यों चला गया क्यों सरकारां दी नाकामी करके सिद्धू मूसे वाला जो इस दुनिया तो चला गया। सिद्धू नूं पसंद दा एक कारण यह भी है कि सिद्धू डाउन टू अर्थ बंदा सी हर एक नूं खुश हो के मिलदा सी ते छोटियां तो बड़ियां तक सारे सिद्धू मूसे वाले नूं प्यार करदे ने। यही कारण है कि जिहड़ी सिद्धू दी फैन फॉलोइंग आ उह भी वधदी जा रही है ते सुणाउंदे आ तुहानूं ਕੀ ਕਿਹਾ ਇਹਨਾਂ ਨੇ। ਰਜਿੰਦਰ ਜੀ ਕਿੱਥੋਂ ਆਏ ਹੋ ਅੱਜ? ਅਸੀਂ ਚੰਡੀਗੜ੍ਹ ਤੋਂ ਆਏ ਹਾਂ। ਅੱਜ ਪਹੁੰਚੇ ਤੇ ਭਾਵੁਕ ਵੀ ਹੋ ਗਏ, ਕਿਵੇਂ ਕੀ ਮਨ ਦੇ ਵਿੱਚ ਚੱਲਦਾ, ਕੀ ਮਾਹੌਲ? ਮਨ 'ਚ ਚੱਲਣ ਨੂੰ ਛੱਡਿਆ ਹੀ ਨਹੀਂ ਕੁਛ ਵੀਰ ਜੀ, ਮੈਨੂੰ ਤਾਂ ਲੱਗਦਾ ਮੇਰਾ ਆਪਦਾ ਹੀ ਬੱਚਾ ਚਲਾ ਗਿਆ। ਪਹਿਲਾਂ ਕਦੇ ਮਿਲੇ ਹੋ? ਨਹੀਂ, ਸਿੱਧੂ ਨੂੰ ਨਹੀਂ ਮਿਲੇ ਸੀਗੇ, ਬੇਟਾ ਜ਼ਰੂਰ ਮਿਲਦਾ ਸੀਗਾ। ਤੁਹਾਡੇ ਬੇਟੇ ਨਾਲ? ਹਾਂਜੀ ਹਾਂਜੀ, ਇਕੱਠੇ ਉੱਥੇ ਮੋਹਾਲੀ ਜਦੋਂ ਹੁੰਦੇ ਸੀ ਇਕੱਠੇ ਹੁੰਦੇ ਸੀਗੇ। ਪਰ ਵੀਰ ਜੀ ਇਹ 'ਚ ਕੋਈ ਇਹ ਚੀਜ਼ ਤਾਂ ਹੈ ਹੀ ਨਹੀਂ, ਕੋਈ ਮਿਲਿਆ ਨਹੀਂ। ਹਰ ਬੰਦਾ ਜੋ ਨਹੀਂ ਵੀ ਮਿਲਿਆ ਮਹਿਸੂਸ ਕਰਦਾ ਕਿ ਸਾਡਾ ਕੋਈ ਅੰਗ ਟੁੱਟ ਗਿਆ, ਸਾਡਾ ਤਾਂ ਕਾਲਜਾ ਨਿਕਲ ਗਿਆ। ਹਰ ਪਰਿਵਾਰ ਇਹ ਲੱਗਦਾ ਕਿ ਮੇਰੇ ਪਰਿਵਾਰ ਦਾ ਬੱਚਾ ਗਿਆ, ਮੈਂਬਰ ਗਿਆ, ਹੈ ਨਾ। ਪਰ ਬਸ ਮੈਂ ਤਾਂ ਇਹੀ ਪੁੱਛਣਾ ਚਾਹੁੰਦੀ ਮਾਰਨ ਵਾਲਿਆਂ ਨੂੰ ਵੀ ਇਹਨਾਂ ਨੂੰ ਮਿਲਿਆ ਕੀ, ਇਹਨੂੰ ਭਗਤ ਨੂੰ ਮਾਰ ਕੇ ਮਿਲਿਆ ਕੀ, ਅਤੇ ਉਹਨਾਂ ਦਾ ਕੀ ਮਾੜਾ ਕੀਤਾ ਸੀ? ਕਿਵੇਂ ਦੇਖਦੇ ਹੋ ਬਦਲੇ ਦੀ ਲਗਾਤਾਰ ਰਾਜਨੀਤੀ, ਮਤਲਬ ਕੋਈ ਉਹ ਤਾਂ ਵੀਰ ਜੀ ਆਪਣੇ ਸਿਸਟਮ ਦਾ ਤਾਂ ਪਤਾ ਹੀ ਆ, ਹੁਣ ਸਿਸਟਮ ਦੀ ਭੇਟ ਤਾਂ ਚੜੇ ਤਾਂ ਕਲੀਅਰ ਹੈ। ਉਹ ਤਾਂ ਫਿਰ ਆਹੀ ਤਾਂ ਸਿਸਟਮ ਹੈ ਨਾ ਆਪਣਾ, ਧਮਕੀਆਂ ਦੇਈ ਜਾਂਦੇ ਨੇ। ਜੇ ਆਪਣਾ ਸਿਸਟਮ ਵਧੀਆ ਹੋਵੇ, ਆਪਣਾ ਇੰਨਾ ਯੂਥ ਬਾਹਰ ਜਾ ਰਿਹਾ ਤਾਂ ਹੀ ਜਾ ਰਿਹਾ ਨਾ, ਪੇਰੈਂਟਸ ਇਕੱਲੇ ਇਕੱਲੇ ਬੱਚੇ ਬਾਹਰ ਭੇਜ ਰਹੇ, ਕਿਉਂ ਭੇਜ ਰਿਹਾ? ਇਸੇ ਸਿਸਟਮ ਦੀ ਭੇਟ ਚੜਿਆ, ਮਾੜੇ ਸਿਸਟਮ ਦੀ ਭੇਟ ਚੜਿਆ ਬੱਚਾ। ਇਹਨੇ ਕੀ ਕਿਸੇ ਦਾ ਮਾੜਾ ਕੀਤਾ ਸੀ ਜਾਂ ਇਹਦੇ ਪੇਰੈਂਟਸ ਨੇ ਕੀ ਕੀਤਾ? ਮੈਂ ਤਾਂ ਕਹਿੰਦੀ ਹਾਂ ਵੀ ਜੇ ਖਤਮ ਕਰਨਾ ਨਾ ਸਾਰੀ ਫੈਮਿਲੀ ਨੂੰ ਕਰਦੇ ਕਰਨ, ਪਿੱਛੋਂ ਜਿਹੜੇ ਉਹ ਵਿਚਾਰੇ ਚੂਕਦੇ ਆ ਨਾ, ਉਦੋਂ ਵੀ ਬੁਰਾ ਹਾਲ ਆ ਉਹਨਾਂ ਤੋਂ, ਦੇਖੇ ਨਹੀਂ ਜਾਂਦੇ ਉਹ, ਉਹਨਾਂ ਜਿਉਂਦਿਆਂ 'ਚ ਆ ਨਾ ਉਹ ਮਰਿਆ 'ਚ, ਉਹਨਾਂ ਆਪਾਂ ਨੂੰ ਇੰਨਾ ਦੁੱਖ ਮਹਿਸੂਸ ਹੋ ਰਿਹਾ। ਮੈਂ ਇਹੀ ਸੋਚਦੀ ਵੀ ਉਹਦੇ ਪੇਰੈਂਟਸ ਦਾ ਕੀ ਹਾਲ ਹੋਊਗਾ, ਉਹਨਾਂ ਦਾ ਦੇਖੋ, ਉਹਨਾਂ ਵਾਸਤੇ ਕੀ ਉਹਨਾਂ ਨੇ ਛੱਡਿਆ, ਕੀ ਉਹਨਾਂ ਨੂੰ ਉਹਨਾਂ ਬਾਰੇ ਨਹੀਂ ਦਿਸਦਾ ਸੀਗਾ। ਪੇਰੈਂਟਸ ਅੱਜ ਵੀ ਲੜ ਰਹੇ ਨੇ, ਇਨਸਾਫ ਲੜ ਰਹੇ ਨਾਲ ਹੈ ਵੀਰ ਜੀ, ਜਿੱਥੇ ਕਹਿਣਗੇ ਜਿੱਥੇ ਖੜਾਉਣਗੇ ਨਾਲ ਹੈ, ਬਿਲਕੁਲ ਹਰ ਟਾਈਮ ਨਾਲ ਹੈ, ਸਾਰੇ ਨਾਲ ਹੈ ਉਹਨਾਂ ਦੇ, ਕੋਈ ਪਿੱਛਾ ਨਹੀਂ ਦੇਊਗਾ। ਥੈਂਕ ਯੂ। ਠੀਕ ਹੈ, ਕੀ ਨਾਮ? ਮੇਰਾ ਨਾਮ ਭੁਪਿੰਦਰ ਸਿੰਘ। ਭੁਪਿੰਦਰ ਜੀ ਕਿੱਥੋਂ ਆਏ ਹੋ ਅੱਜ? ਅਸੀਂ ਚੰਡੀਗੜ੍ਹ ਤੋਂ ਆਏ ਹਾਂ। ਕਿਵੇਂ ਦੇਖਦੇ ਹੋ ਸਾਰਾ ਘਟਨਾਕ੍ਰਮ ਪਹੁੰਚੇ ਹੋ? ਘਟਨਾਕ੍ਰਮ ਤਾਂ ਦੇਖਦੇ ਹਾਂ, ਬਹੁਤ ਮਾੜਾ ਹੋਇਆ। ਮਾਪਿਆਂ ਦਾ ਇਕੱਲਾ ਇਕੱਲਾ ਪੁੱਤ ਸੀ, ਮਾਪਿਆਂ ਦਾ ਘਰ ਪੱਟਤਾ ਇਹਨਾਂ ਨੇ, ਬਹੁਤ ਮਾੜੀ ਗੱਲ ਹੈ। ਬਹੁਤ ਵਧੀਆ ਬੰਦਾ ਸੀਗਾ, ਮੇਰੇ ਬੇਟੇ ਨੂੰ ਵੀ ਮਿਲਦਾ ਹੁੰਦਾ ਸੀ ਉੱਥੇ ਮੋਹਾਲੀ 'ਚ ਜਾਂਦਾ ਸੀ, ਅਤੇ ਬਾਕੀ ਉਹਨਾਂ ਨੂੰ ਮਿਲਿਆ ਕੁਛ ਨਹੀਂ। ਇਹਨਾਂ ਦਾ ਵਿਚਾਰਿਆਂ ਦਾ ਰਿਹਾ ਕੱਖ ਨਹੀਂ ਜਾਣ, ਇਹਨਾਂ ਨੇ ਬਹੁਤ ਮਾੜੀ ਗੱਲ ਕੀਤੀ, ਮਾਰ ਲੱਗੇ ਨੇ। ਵੇਖਣਾ ਤਾਂ ਸੀ ਮਗਰ ਮਾਂ ਪਿਓ ਦਾ ਤਾਂ ਸੋਚਣਾ ਸੀ ਇਹਨਾਂ ਨੇ ਵੀ, ਮਗਰੋਂ ਮਾਂ ਪਿਓ ਦਾ ਕੀ ਬਣੂਗਾ। ਬਾਕੀ ਭਰਾ ਉਹ ਇਨਸਾਫ ਇਨਸਾਫ ਤਾਂ ਚਲੋ ਸਰਕਾਰਾਂ ਤਾਂ ਸਭ ਨੂੰ ਆਪਾਂ ਨੂੰ ਪਤਾ ਵੀ ਕਿਹੋ ਜਿਹੀਆਂ ਸਰਕਾਰਾਂ ਆਪਣੇ ਪੰਜਾਬ 'ਚ, ਜੇ ਇਨਸਾਫ ਦਿਵਾਉਣ ਵਾਲੀਆਂ ਹੁੰਦੀਆਂ ਤਾਂ ਇਹ ਕੰਮ ਹੁੰਦਾ ਹੀ ਨਹੀਂ ਸੀਗਾ। ਠੀਕ ਹੈ ਨਾ, ਅਤੇ ਚਲੋ ਜਦੋਂ ਸਾਨੂੰ ਇੰਨਾ ਦੁੱਖ ਹੋਈ ਜਾਂਦਾ
ਇਹਦੇ ਮਾਂ ਪਿਓ ਤੇ ਕੀ ਬੀਤਦੂ। ਸਾਨੂੰ ਵੀ ਇਹ ਲੱਗਦਾ ਵੀ ਜਿਵੇਂ ਆਪਦੇ ਘਰ ਦਾ ਕੋਈ ਬੱਚਾ ਚਲਿਆ ਗਿਆ ਹੋਵੇ, ਆਪਦਾ ਕੋਈ ਰਿਸ਼ਤੇਦਾਰ ਚਲਿਆ ਗਿਆ ਹੋਵੇ। ਬਹੁਤ ਇਹਨਾਂ ਨੇ ਮਾੜੀ ਕੀਤੀ। ਚਲੋ ਕੋਈ ਸੱਟ ਫੇਟ ਮਾਰ ਦਿੰਦੇ, ਅਗਲਾ ਆਪਦੇ ਮਾਂ ਪਿਓ 'ਚ ਬੈਠਾ ਤਾਂ ਰਹਿੰਦਾ। ਪਰਿਵਾਰ ਮੰਗ ਕਰ ਰਿਹਾ ਵੀ ਕੈਂਡਲ ਮਾਰਚ ਕੱਢਣੇ ਆ, ਲੋਕਾਂ ਦੇ ਪ੍ਰਸ਼ੰਸਕਾਂ ਦਾ ਸਾਥ ਚਾਹੀਦਾ, ਕੀ ਕਹੋਗੇ? ਨਾਲ ਹੈ ਪਰਿਵਾਰ ਦੇ ਜਿਵੇਂ ਇਹਨਾਂ ਨੂੰ ਹੋਇਆ, ਬੈਠੇ ਆ ਜੋ ਵੀ ਹੋਊਗਾ।